ਦੋ ਵੇਚਣ ਗਏ ਬਾਈਪਾਸ ਤੇ ਜਿਹੜਾ ਐਕਸੀਡੈਂਟ ਹੋਇਆ ਅਸੀਂ ਆ ਰਹੇ ਸੀ ਦਸੂਏ ਤੋਂ ਤੇ ਇਹਨਾਂ ਨੇ ਕੰਮ ਕਰਨਾ ਸੀਗਾ ਮੇਰਾ ਮਜ਼ਦੂਰ ਸੀਗਾ ਤੇ ਬੰਦੇ ਦਾ ਨਾਮ ਸੁਨੀਲ ਸਿੰਘ ਸੀਗਾ ਤੇ ਕੰਮ ਕਰਦਾ ਇਹ ਜਾਂਦੇ ਵਾਪਸ ਜਾਂਦੇ ਪਏ ਸੀ ਤੇ ਪਿੱਛੋਂ ਟਰੱਕ ਆਉਂਦਾ ਸੀ ਜਿਹਦੀ ਚਪੇਟ ਚ ਉਹਦੇ ਥੱਲੇ ਆਉਣ ਵਾਲੀ ਗੱਲ ਤੇ ਡੈਡ ਬੋਡੀ ਬਸ ਇਹ ਜਿਸ ਕਰ ਰਹੇ